ਅੱਜ ਪੰਜਾਬ ਹਰਿਆਣਾ ਖਾਸ ਕਰ ਉੱਤਰੀ ਭਾਰਤ ਦੇ ਐਸੇ ਹਾਲਾਤ ਹੋ ਚੁੱਕੇ ਹਨ, ਸਾਡੇ ਬੱਚੇ ਜਿਹੜੇ ਬਾਹਰ ਪੜ੍ਹਨ ਜਾਂ ਸੈਟਲ ਹੋਣ ਲਈ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ, ਯੂਰਪ ਵਰਗੇ ਦੇਸ਼ਾਂ 'ਚ ਜਾਣਾ ਚਾਹੁੰਦੇ ਹਨ, ਪਰ ਉਹ ਅੰਗਰੇਜ਼ੀ ਦੇ ਟੈਸਟਾਂ ਤੋਂ ਬੜੇ ਘਬਰਾਉਂਦੇ ਹਨ। ਪੰਜਾਬ ਦੇ ਵਿੱਚ ਖਾਸ ਕਰ ਇੰਸਟੀਚਿਊਟਸ ਭਰੇ ਹੋਏ ਹਨ ਜਿਸ 'ਚ ਬੱਚੇ ਅੰਗਰੇਜ਼ੀ ਦੇ ਟੈਸਟਾਂ ਦੀ ਤਿਆਰੀ ਲਈ ਦਿਨੇ ਰਾਤ ਮਿਹਨਤਾਂ ਕਰ ਰਹੇ ਹਨ। 12ਵੀਂ ਤੋਂ ਬਾਅਦ ਚੋਂ ਖਾਸ ਕਰ ਬੱਚੇ ਆਪਣੇ ਪੜ੍ਹਾਈ ਦੇ ਸਾਲ ਡ੍ਰੌਪ ਕਰ ਰਹੇ ਹਨ ਤੇ ਸਿਰਫ ਉਹ ਅੰਗਰੇਜ਼ੀ ਦੇ ਟੈਸਟ ਪਾਸ ਕਰਨ ਲਈ ਤਾਂ ਜੋ ਅੱਗੇ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਯੂਰਪ ਦੇ ਕਾਲਜਾਂ ਦੇ ਵਿੱਚ ਉਹਨਾਂ ਦਾ ਦਾਖਲਾ ਹੋ ਸਕੇ। ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਅੰਗਰੇਜ਼ੀ ਦੇ ਇਹ ਟੈਸਟ ਇੰਨੇ ਜ਼ਰੂਰੀ ਕਿਉਂ ਹੋ ਗਏ ਤੇ ਉਹਨਾਂ ਨੂੰ ਪਾਸ ਕਰਨਾ ਕੀ ਲਾਜ਼ਮੀ ਹੈ। ਅਸੀਂ ਕੱਲ ਦੇਸ਼ ਪ੍ਰਦੇਸ਼ ਲਾਈਵ ਦੇ ਪ੍ਰੋਗਰਾਮ ਦੇ ਵਿੱਚ ਲੀਡਰਸ ਗਰੁੱਪ ਕੈਲਗਰੀ ਤੋਂ ਸ੍ਰੀ ਜੈਕ ਗਰੇਵਾਲ ਜੀ ਨਾਲ ਗੱਲ ਕਰ ਰਹੇ ਸੀ, ਸੋਹਿਤ ਨਰਚਲ ਜੀ ਨਾਲ ਗੱਲ ਕਰ ਰਹੇ ਸੀ, ਉਹਨਾਂ ਦੇ ਐਸੋਸੀਏਟ ਸ੍ਰੀ ਹੋਰੇ ਪਲਾਈ ਜੀ ਨਾਲ ਗੱਲ ਕਰ ਰਹੇ ਸੀ। ਅੱਜ ਉਸੇ ਗੱਲਬਾਤ ਨੂੰ ਜਾਰੀ ਰੱਖਦੇ ਹਾਂ ਅਤੇ ਜਿੱਥੇ ਪ੍ਰੋਗਰਾਮ ਕੱਲ ਖਤਮ ਹੋਇਆ ਸੀ ਅੰਗਰੇਜ਼ੀ ਦੇ ਟੈਸਟਾਂ ਬਾਰੇ ਗੱਲ ਕਰ ਰਹੇ ਸੀ ਤੇ ਇੱਕ ਬੜੀ ਅਹਿਮ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਸੀ ਨਵੇਂ SRT ਟੈਸਟ ਬਾਰੇ। ਉਸੇ ਹੀ ਗੱਲਬਾਤ ਨੂੰ ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਾਰੀ ਰੱਖਾਂਗੇ ਅਤੇ ਆਪ ਜੀ ਤੱਕ ਇਹ ਅਹਿਮ ਜਾਣਕਾਰੀ ਦੇ ਰਹੇ ਹਾਂ ਕਿ ਇਹ ਜਿਹੜਾ ਟੈਸਟ ਜਿਹਦੀ ਕੱਲ ਗੱਲ ਸੋਹਿਤ ਨਰਚਲ ਜੀ ਕਰ ਰਹੇ ਸਨ, ਹੋਰੇ ਪਲਾਈ ਜੀ ਕਰ ਰਹੇ ਸਨ, ਇਹ ਇੱਕ ਐਸਾ ਟੈਸਟ ਹੈ ਜਿਸ ਤੋਂ ਡਰਨ ਦੀ ਲੋੜ ਨਹੀਂ, ਜਿਹਦੇ ਲਈ ਤੁਹਾਨੂੰ ਸਕੂਲ ਜਾਂ ਕਾਲਜ ਆਪਣੀ ਪੜ੍ਹਾਈ ਛੱਡਣ ਦੀ ਲੋੜ ਨਹੀਂ। ਤੁਸੀਂ ਆਰਾਮ ਨਾਲ ਘਰ ਬੈਠਿਆਂ ਉਹਦੀ ਤਿਆਰੀ ਕਿਵੇਂ ਕਰ ਸਕਦੇ ਹੋ। ਸੋਹਿਤ ਨਰਚਲ ਜੀ ਕੱਲ ਦਾ ਸਵਾਲ ਦਾ ਜਵਾਬ ਤੁਸੀਂ ਦੇ ਰਹੇ ਸੀ, ਤੁਸੀਂ ਜਾਣਕਾਰੀ ਦੇ ਰਹੇ ਸੀ SRT ਟੈਸਟ ਬਾਰੇ ਤੇ ਮੇਰੇ ਸਵਾਲ ਤੁਸੀਂ ਹੁਣੇ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਸੁਣ ਹੀ ਚੁੱਕੇ ਹੋ। ਮੈਂ ਚਾਹਾਂਗਾ ਉਹ ਸਾਰੀ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨਾਲ ਇਸ SRT ਟੈਸਟ ਬਾਰੇ ਸਾਂਝੀ ਕਰੋ ਜੀ। ਇਹ ਤੁਹਾਡੇ ਸਕਿੱਲਸ ਨੂੰ ਟੈਸਟ ਕਰਦਾ ਹੈ, ਚਾਹੇ ਉਹ ਰੀਡਿੰਗ ਹੋਵੇ, ਰਾਈਟਿੰਗ ਹੋਵੇ, ਲਿਸਨਿੰਗ ਹੋਵੇ, ਰਾਈਟ। ਸੋ ਜੋ ਵੀ ਇਹਦਾ ਐਸਪੈਕਟ ਹੈਗਾ ਇਹਨੇ ਟੈਸਟ ਕਰਨਾ। ਇਹ ਤੇ ਸਾਰੇ ਤੋਂ ਚੰਗੀ ਚੀਜ਼ ਜੋ ਮੈਂ ਦੇਖੀ ਆ ਇਹ ਆ ਕਿ ਜਦੋਂ ਤੁਸੀਂ ਇੱਕ ਵਾਰੀ ਟੈਸਟ ਦੇ ਕੇ ਆ ਜਾਂਦੇ ਹੋ, ਪਹਿਲੀ ਗੱਲ ਤਾਂ ਤੁਹਾਨੂੰ ਰਿਜ਼ਲਟ ਇਹਨੇ 10 ਜਾਂ 15 ਮਿੰਟ ਦੇ ਅੰਦਰ ਦੇ ਦੇਣਾ ਆ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਥਰੂ ਤੁਹਾਡਾ ਰਿਜ਼ਲਟ ਰਾਈਟ ਵੇ ਤੁਹਾਡੇ ਕੋਲ ਆ ਜਾਣਾ ਹੈ, ਠੀਕ ਹੈ। ਦੂਜੀ ਗੱਲ, ਜਿਹੜਾ ਟੈਸਟ ਦਿੱਤਾ ਆ ਇਕੱਲੇ ਇਹਨੇ ਸਕੋਰ ਨਹੀਂ ਤੁਹਾਨੂੰ ਦੱਸਣੇ, ਇਹਨੇ ਦੱਸਣਾ ਕਿ ਤੁਹਾਡੇ ਵੀਕ ਪੁਆਇੰਟਸ ਕਿੱਥੇ ਆ ਤੇ ਤੁਹਾਨੂੰ ਕਿੱਥੇ ਕੰਮ ਕਰਨ ਦੀ ਲੋੜ ਹੈਗੀ ਆ ਹੋਰ। ਸੋ ਉਹਦੇ ਤੇ ਤੁਸੀਂ ਕੰਮ ਕਰ ਸਕਦੇ ਹੋ। ਤੀਜੀ ਗੱਲ, ਜਿਹੜਾ ਕਿ ਅਸੀਂ ਇਹਨੂੰ ਮੋਨੀਟਰ ਕਰ ਰਹੇ ਹਾਂ, ਅਸੀਂ ਬੱਚਿਆਂ ਨੂੰ ਇੱਕ ਮੌਕਾ ਦੇਵਾਂਗੇ ਕਿ ਤੁਸੀਂ ਇੱਕ ਟੈਸਟ ਰਜਿਸਟਰ ਕਰਨ ਦੀ ਬਜਾਏ ਤੁਸੀਂ ਇੱਕ ਮੈਂਬਰਸ਼ਿਪ ਲੈਣੀ ਹੈ ਇੱਕ ਪ੍ਰੋਗਰਾਮ ਵਾਸਤੇ। ਉਸ ਪ੍ਰੋਗਰਾਮ ਦੇ ਅੰਦਰ ਤੁਹਾਡੇ ਕੋਲ 2 ਟੈਸਟ ਦੇਣ ਦੀ ਚਾਂਸਸ ਜਾਂ ਅਵੇਲੇਬਿਲਿਟੀ ਹੋਣੀ ਹੈ। ਪਹਿਲਾ ਟੈਸਟ ਦੇ ਕੇ ਆਓ, ਆਪਦਾ ਰਿਜ਼ਲਟ ਲਓ, ਤੁਹਾਡਾ ਰਿਜ਼ਲਟ ਆ ਗਿਆ ਕਿ ਹਾਂ ਤੁਸੀਂ ਇਹ ਵੀ ਗ੍ਰਾਮਰ 'ਚ ਮਿਸਟੇਕ ਕਰਦੇ ਹੋ, ਲਿਸਨਿੰਗ 'ਚ ਮਿਸਟੇਕ ਕਰਦੇ ਹੋ, ਉਹਦੇ ਤੇ ਵਰਕਆਊਟ ਕਰੋ। ਤੁਹਾਡੇ ਕੋਲ ਯੂ ਵਿਲ ਹੈਵ ਲਾਈਕ 15-20 days or 27 days more to rewrite this test again। ਫਿਰ ਤੁਹਾਨੂੰ ਪਤਾ ਕਿ ਤੁਹਾਡੀਆਂ ਗਲਤੀਆਂ ਕਿੱਥੇ ਹੋਈਆਂ, ਤੁਸੀਂ ਉਹ ਟੈਸਟ ਵਾਪਸ ਦਿਓ ਤੇ ਆਪਣਾ ਵਾਪਸ ਸਕੋਰ ਲੈ ਲਓ। ਹੁਣ ਇਹ ਇੱਕ ਹੀ ਲੌਗਇਨ ਆਈਡੀ ਦੇ ਥਰੂ ਹੋ ਜਾਣਾ ਹੈ। ਪਹਿਲੀ ਗੱਲ ਤੇ ਇਹ ਹੋਇਆ, ਇਹ ਸਾਡੇ ਟੈਸਟ ਦੇ ਨਾਲ ਤੁਹਾਨੂੰ ਇਹ ਫਾਇਦਾ ਆ ਕਿ ਤੁਸੀਂ ਜਦੋਂ ਟੈਸਟ ਦੇਤਾ ਕਿ ਸਾਡੇ ਕੋਲ ਜਿੰਨੀਆਂ ਇੰਪਲੋਇਰਸ ਆਰਗੇਨਾਈਜੇਸ਼ਨਸ ਹੈਗੀਆਂ ਨੇ
ਚਾਹੇ ਉਹ ਪਬਲਿਕ ਹੈਗੀ ਆ ਪ੍ਰਾਈਵੇਟ ਹੈਗੇ ਆ, ਜਿਹੜੇ ਵੀ ਆ ਟੈਸਟ ਨੂੰ ਇਕੁਇਵੈਲੈਂਸੀ ਆ ਜੋ ਮਾਨਤਾ ਦਿੰਦੇ ਆ, ਤੁਸੀਂ ਉਹਨਾਂ ਕੋਲ ਆ ਟੈਸਟ ਲੈ ਕੇ ਜਾਓ, ਉਹਨਾਂ ਨੇ ਤੁਹਾਨੂੰ ਕਹਿਣਾ ਹਾਂ ਠੀਕ ਆ, ਉਸ ਬੇਸਿਸ ਤੇ ਉਹਨਾਂ ਨੇ ਤੁਹਾਡੀ ਜੌਬ ਇੰਟਰਵਿਊ ਥੋੜੀ ਜਿਹੀ ਸੌਖੀ ਕਰ ਦੇਣੀ ਆ, ਜਾਂ ਤੁਹਾਨੂੰ ਬੈਨੀਫਿਟ ਹੋ ਜਾਊਗਾ ਕਿ ਹਾਂ ਤੁਸੀਂ ਆ ਟੈਸਟ ਦਿੱਤਾ। These people who are the talent, they're very talented, they're already working with all this other part of the countries, है ना, ਬ੍ਰਾਜ਼ੀਲ, ਮੈਕਸੀਕੋ, ਅਦਰ ਕੰਟਰੀ, ਜਿੱਥੇ ਸਾਰੀ ਯੂਨੀਵਰਸਿਟੀਜ਼ ਨੇ ਇਹਨਾਂ ਨੂੰ ਮੰਨਿਆ ਹੋਇਆ ਆ, ਟੈਸਟ ਇਹਨਾਂ ਦਾ ਚੱਲ ਰਿਹਾ ਹੈ, ਪ੍ਰੂਵਨ ਰੈਕਡ ਹੈਗਾ ਆ। ਸੇਮ ਚੀਜ਼ ਕੈਨੇਡਾ ਦੀ ਯੂਨੀਵਰਸਿਟੀ ਹੌਲੀ ਹੌਲੀ ਮੰਨ ਰਹੀਆਂ ਨੇ, ਕਈ ਗਵਰਨਮੈਂਟ ਆਰਗੇਨਾਈਜੇਸ਼ਨ ਵੀ ਸਾਡੇ ਟੈਸਟ ਨੂੰ ਮੰਨਦੀਆਂ ਨੇ, ਤੇ ਉਹਨਾਂ ਨੇ ਬਕਾਇਦਾ ਇਹਨੂੰ ਵੈਲੀਡੇਟ ਕੀਤਾ, ਉਹ ਕਹਿੰਦੇ ਕਿ ਟੈਸਟ ਦਿਓ ਤੇ ਤੁਸੀਂ ਸਾਡੇ ਕੋਲ ਆ ਜਾਓ। So SRT test is another testing skills exam ਹੈਗਾ ਆ, ਜਿਹੜਾ ਪਾਸ ਕਰੋ ਤੇ ਤੁਸੀਂ ਆਪਦਾ, ਚਾਹੇ ਉਹ ਇਮੀਗ੍ਰੇਸ਼ਨ ਹੋਵੇ ਜਾਂ ਐਮਪਲੋਇਮੈਂਟ ਹੋਵੇ, ਤੁਸੀਂ ਆਪਦਾ ਦਿਖਾਓ ਤੇ ਆਪਦਾ build your future. Hore, like Mr. Jag has told about the SRT test, Yes. you are working internationally for human capital management, for international students, for investors, for immigration services. Is this SRT test, are you conducting this test with the prospective clients all over the world where you are working? Yes, we are. Yes, we are. As I mentioned already, we have universities in Brazil that are already using it. The students and workers from, just to mention a few countries in Latin America, Mexico, Colombia, Peru, Argentina, Costa Rica, Venezuela, a few in Asia, Thailand, Vietnam, Hong Kong, India, many others, in Africa, again across the continent, in Europe. So yes, we have people taking SRT and using SRT for different purposes all over the world. Like you told about that employers or educational institutions, they are very much okay with this test. Is Immigration Canada is also considering this test for the immigration purposes? Yes, currently for immigration purposes, the government of Canada is evaluating SRT and going through a very rigorous process that they follow to add tests to the roster of exams that they accept for immigration purposes. And the progress is well advanced, and I understand that it'll be shortly coming, an announcement on that. Because actually the government of Canada is already investing into this assessment process. Well, that's great, sir. Jack Garewal ji, ਜਿਹੜਾ ਟੈਸਟ ਹੈ ਇਹਦਾ ਕਿਵੇਂ ਪਲਾਨ ਹੈ ਵੀ ਜਿਹੜਾ ਪ੍ਰੋਸਪੈਕਟਿਵ ਕਲਾਇੰਟ ਹੈ ਜਾਂ ਬੱਚਾ ਹੈ ਉਹ ਕਿਵੇਂ ਇਸ ਨੂੰ ਰਜਿਸਟਰ ਕਰ ਸਕਦਾ ਹੈ, ਕਿਵੇਂ ਇਸ ਦੀ ਤਿਆਰੀ ਕਰ ਸਕਦਾ ਹੈ, ਕਿਵੇਂ ਇਸ ਦੀ ਪੜ੍ਹਾਈ ਕਰ ਸਕਦਾ ਹੈ? ਸਾਡਾ ਫਸਟ ਫੇਸ ਜਿਹੜਾ ਚੱਲ ਰਿਹਾ ਹੈ R&D ਦਾ, ਉਹ ਆਲਰੇਡੀ ਫਿਨਿਸ਼ ਹੋ ਚੁੱਕਿਆ ਹੈ। ਉਹਦੇ ਅੰਦਰ ਇੱਕ ਪ੍ਰੋਪਰ ਲੇਆਊਟ ਹੋਊਗਾ ਕਿ ਇੱਕ ਬੱਚੇ ਨੇ ਇੱਕ ਆਨਲਾਈਨ ਅਕਾਊਂਟ ਸਾਡੇ ਨਾਲ ਰਜਿਸਟਰ ਕਰਨਾ ਹੈ, ਤੇ ਬਕਾਇਦਾ ਉਹਦੇ ਅੰਦਰ ਆਨਲਾਈਨ ਮਟੀਰੀਅਲ ਹੋਊਗਾ। ਆਨਲਾਈਨ ਮਟੀਰੀਅਲ ਆਪਦਾ ਪੜ੍ਹੇ, ਜੇ ਤੁਹਾਡੇ ਪ੍ਰੈਕਟਿਸ ਟੈਸਟ ਹੋ ਗਏ, ਤੁਹਾਡੇ ਦੂਜਾ ਮਟੀਰੀਅਲ ਹੋ ਗਏ, ਸਾਰੀਆਂ ਚੀਜ਼ਾਂ ਉਹਦੇ ਆਨਲਾਈਨ ਪਰਟੀਕੂਲਰ ਅਕਾਊਂਟ 'ਚ ਹੋਣੀਆਂ ਨੇ। ਉਹਨੇ ਆਪਦਾ ਟੈਸਟ ਉੱਥੋਂ ਪੜ੍ਹਾਈ ਕਰੇ ਤੇ ਆਪਦਾ ਟੈਸਟ ਆਨਲਾਈਨ ਹੀ ਉੱਥੋਂ ਬੁੱਕ ਕਰੇ ਤੇ ਆਨਲਾਈਨ ਹੀ ਆਪਦਾ ਟੈਸਟਿੰਗ ਸੈਂਟਰ ਤੇ ਜਾ ਕੇ ਆਪਦਾ ਟੈਸਟ ਦੇਵੇ ਤੇ ਗੈਟ ਯੂਰ ਰਿਜ਼ਲਟਸ। ਤੇ ਅਗਰ ਉਹਨੂੰ ਆਪਦੇ ਰਿਜ਼ਲਟਸ ਨਾਲ ਹੈਪੀਨੈਸ ਜਾਂ ਸੈਟਿਸਫੈਕਸ਼ਨ ਹੈ ਨਹੀਂ ਗੀ, then he can appear again within X amount of days. That's it. ਕਿਉਂਕਿ end of the day ਇਹ ਟੈਸਟ ਇਮੀਗ੍ਰੇਸ਼ਨ ਲੈਣ ਵਾਸਤੇ ਨਹੀਂ ਗਏ, ਬੱਚਿਆਂ ਦੇ ਸਕਿੱਲਸ ਵਾਸਤੇ ਆ, ਟੂ ਟੈਸਟ ਦੇਅਰ ਸਕਿੱਲਸ, ਦੈਟਸ ਦਾ ਮੇਨ ਗੋਲ। ਦੈਟਸ ਗ੍ਰੇਟ ਜੀ। ਤੇ ਸਕੂਲਿੰਗ ਲੈਵਲ ਤੇ ਜਾਂ ਕਾਲਜ ਲੈਵਲ ਤੇ ਬੱਚਾ ਜਿਹੜਾ ਆਪਣੀ ਐਡਵਾਂਸ ਪੜ੍ਹਾਈ ਕਰਨ ਲਈ ਕੈਨੇਡਾ ਆਉਣਾ ਚਾਹੁੰਦਾ ਹੈ ਜਾਂ ਸੈਟਲਮੈਂਟ ਲਈ ਕੋਈ
ਜੌਬ ਬੇਸ ਤੇ ਆਉਣਾ ਚਾਹੁੰਦਾ ਹੈ ਜਾਂ ਇਨਵੈਸਟਰ ਬੇਸ ਤੇ ਆਉਣਾ ਚਾਹੁੰਦਾ ਹੈ। ਸਾਡੀ ਅਸੀਂ ਚਾਹ ਰਹੇ ਹਾਂ ਕਿ ਅਸੀਂ ਗਵਰਨਮੈਂਟ ਦੇ ਥਰੂ ਸਾਡੀ ਗੱਲਬਾਤ ਚੱਲ ਰਹੀ ਹੈ ਲੋਕਲ ਗਵਰਨਮੈਂਟ ਪਹਿਲਾਂ ਤਾਂ ਇੱਥੇ ਇੱਕ ਐਜ ਜਿਹੀ ਫੈਸਿਲਿਟੀ ਦੇ ਜੇ ਕਿ ਬੱਚਾ ਇੱਕ ਸਕੂਲ ਜਾਂਦੇ ਜਾਂਦੇ ਆਪਦਾ ਟੈਸਟ ਦੀ ਪੜ੍ਹਾਈ ਕਰ ਸਕੇ ਤੇ ਵਾਈਲ ਹੀ ਸਟੱਡਿੰਗ ਨਾਰਮਲ ਸਟੱਡੀਜ਼ ਇਹ ਟੈਸਟ ਦੇ ਵਾਸਤੇ ਵੀ ਤਿਆਰੀ ਕਰ ਸਕੇ ਕਿਉਂਕਿ ਐਂਡ ਆਫ ਦਾ ਡੇ ਬੱਚੇ ਵਾਸਤੇ ਫਾਇਦੇਮੰਦ ਹੈ ਤੇ ਅਸੀਂ ਛੇਤੀ ਹੀ ਇੰਪਲੀਮੈਂਟ ਕਰਾਂਗੇ ਕਲਾਸਾਂ ਦੇ ਅੰਦਰ ਤਾਂ ਕਿ ਬੱਚਾ ਇਹਦੇ ਉੱਥੇ ਆਨਲਾਈਨ ਪੜ੍ਹ ਸਕੇ। ਇਹਦੇ ਨਾਲ ਕੀ ਹੋਊਗਾ ਨਾ ਇਹਦੇ ਨਾਲ ਜਿਹੜੇ ਆ ਪ੍ਰਾਈਵੇਟ ਕੋਚਿੰਗ ਵਗੈਰਾ ਹੈਗੀਆਂ ਸਾਡੇ ਹੋ ਜਾਣਗੇ ਬੱਚਾ ਜਿਵੇਂ ਆਪਣਾ ਗ੍ਰੇਡ 12 ਰਿਹਾ ਤੇ ਉਹਦੇ ਕੋਲ ਇੱਕ ਮੈਥ ਦਾ ਇੱਕ ਆਈ ਉਹਦੇ ਕੋਲ ਐਸਆਰਟੀ ਦਾ ਇੱਕ ਕੋਰਸ ਹੋਣਾ ਹੈ। ਇਹੀ ਗੱਲਬਾਤ ਅੱਗੇ ਹੁਣੇ ਹੀ ਤੋਰਦੇ ਹਾਂ ਬ੍ਰੇਕ ਤੋਂ ਬਾਅਦ। कैनेडा स्टडी वीजा सेमिनार बाय पायनियर इमिग्रेशन 14 सितंबर यमुनानगर, 15 सितंबर कुरुक्षेत्र, 16 सितंबर करनाल, 17 सितंबर अम्बाला। मिले कानूनी तरीके से कनाडा सरकार और एम्बेसी से मान्यता प्राप्त ICCRC मेंबर डॉक्टर रवि गर्ग से कॉल करें 70613 70613। IVF ਹੁਣ ਸਿਰਫ 75000 ਰੁਪਏ ਵਿੱਚ। ਜੀ ਹਾਂ ਠੀਕ ਸੁਣਿਆ ਤੁਸੀਂ। ਇੱਕ ਵਾਰ ਫਿਰ ਤੋਂ ਜੀ ਆਇਆਂ ਨੂੰ ਸਾਰਿਆਂ ਦਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਦੇਸ਼ ਪ੍ਰਦੇਸ਼ ਲਾਈਵ ਦੇ ਵਿੱਚ। ਮਿਸਟਰ ਹੋਰੇ, you also told that while doing HR human resource management for other companies and working for international students, you are working very closely or dealing with immigration services also. Well, again, there are many different streams to come to Canada, right? On a temporary basis and later as a permanent resident. So it would be very, very long, but if I can summarize, we provide services to students, again, to workers, to investors on their various different streams. Again, a lot of people refer to each other and they say, oh, you know, this is what happened with my nephew or my uncle or whatever. You can use that experience to come to immigrate to Canada. That's not necessarily the case. In many cases, there are differences that might be very significant for each person and in each situation. So we look at the applicants. At the particulars of the applicant, and from there we define the various strategies that can be applicable to that person in particular. So again, from student visas to worker
to work permits, to PR applications, to startup visas. There's many options that can be used for that purpose. What is the age limit of the investor, for maximum age limit of an investor who can come to Canada, invest over there under various programs? Well, there are many programs that don't have an age limit. Others do. Okay. So again, it happens. It has to be looked at in the individual circumstances. So, for example, if somebody wants to invest in a certain sector, it might be different than another person that wants to invest in a different sector or in a different province. So again, there's many particulars. That's why a personal assessment and consultation on each case is very important. Mr. Hore, like Yes. you told that in each case it is different, but there must be a minimum value or minimum investment a person should invest in Canada. It's tough to say because those programs vary by province, but to my knowledge, and I have to clarify that although we work in this, I am not myself a regulated Canadian immigration consultant, so we would have to look at that specific answer. But to my knowledge, there are programs for investors that start as little as 125,000 Canadian. ਸੋਹਿਤ ਜੀ, ਤੁਸੀਂ ਗੱਲ ਕਰ ਰਹੇ ਸੀ ਜਿਹੜੇ ਨਵੇਂ ਕੋਰਸਿਸ ਜਿਹੜੇ ਐਲਬਰਟਾ ਰਿਸਰਚ ਸੈਂਟਰ ਦੇ ਵਿੱਚ ਨਾਲ ਲੈ ਕੇ ਆ ਰਹੇ ਹੋ, ਜਿਹਦੇ ਵਿੱਚ ਸਟੂਡੈਂਟਸ ਨੂੰ ਬੜੇ ਹੀ ਨਵੇਂ ਮੌਕੇ ਮਿਲ ਰਹੇ ਹਨ, ਕੀ ਤੁਸੀਂ ਇਹ ਦੱਸ ਪਾਓਗੇ? ਕਿਉਂਕਿ ਅੱਜ ਕੱਲ੍ਹ 2-3 ਪ੍ਰੋਗਰਾਮਸ ਜਿਹੜੇ ਜ਼ਿਆਦਾ ਮਸ਼ਹੂਰ ਨੇ, ਇੱਕ ਬੱਚੇ ਜਿਨ੍ਹਾਂ ਵੱਲ ਤਵੱਜੋ ਦਿੰਦੇ ਹਨ ਕਿ ਬੱਚਿਆਂ ਦੀ ਮੋਸਟਲੀ ਪ੍ਰੈਫਰੈਂਸ ਹੁੰਦੀ ਹੈ ਵੀ ਕੈਨੇਡੀਅਨ ਕਾਲਜ ਦੇ ਵਿੱਚ ਉਸ ਕੋਰਸ ਦੇ ਵਿੱਚ ਦਾਖਲਾ ਲਿੱਤਾ ਜਾਵੇ ਜਾਂ ਉਸ ਕਾਲਜ ਦੇ ਵਿੱਚ ਦਾਖਲਾ ਲਿੱਤਾ ਜਾਵੇ ਜਿਹੜੇ SDS ਸਕੀਮ ਦੇ ਅੰਡਰ ਨੇ, ਜਾਂ ਫਿਰ ਜਿਹੜੇ ਇੰਸਟੀਟਿਊਸ਼ਨ ਕੋਲ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੈ। ਐਲਬਰਟਾ ਰਿਸਰਚ ਸੈਂਟਰ ਦੇ ਵਿੱਚ ਜਿਹੜੇ ਕੋਰਸਿਸ ਤੁਸੀਂ ਚਲਾਓਗੇ ਉਸ ਦੇ ਵਿੱਚ ਬੱਚਾ ਜਿਹੜਾ ਦਾਖਲਾ ਲਏਗਾ ਉਹਨਾਂ ਵਾਸਤੇ ਕੀ ਤੁਹਾਡੇ ਕੋਲ ਸੋਲੂਸ਼ਨ ਹੈ ਉਹਨਾਂ ਦੀ ਇਸ ਕੁਐਰੀ ਬਾਰੇ? ਹਰੇਕ ਬੱਚਾ ਕਾਲਜ 'ਚ ਇਹ ਸੋਚ ਕੇ ਐਡਮਿਸ਼ਨ ਲੈ ਰਿਹਾ ਕਿ ਸਾਨੂੰ 2 ਸਾਲ ਦੇ ਬਾਅਦ ਸਾਨੂੰ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਵਿੱਚ ਹੈਗਾ ਕਿ ਨਹੀਂ ਹੈਗਾ। ਕੋਈ ਬੱਚੇ ਨੂੰ ਇਹ ਗਾਈਡੈਂਸ ਨਹੀਂ ਦੇ ਰਿਹਾ ਕਿ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਸਿਰਫ ਇੱਕ ਲਾਇਸੈਂਸ ਆ ਕੰਮ ਕਰਨ ਵਾਸਤੇ, ਨਾ ਕਿ ਤੁਹਾਨੂੰ ਕੰਮ ਮਿਲਣਾ ਆ। ਐਲਬਰਟਾ ਰਿਸਰਚ ਸੈਂਟਰ ਇੱਕ ਇਹੋ ਜਿਹਾ ਮਾਧਿਅਮ ਹੈਗਾ ਜਿਹੜਾ ਕਿ ਤੁਸੀਂ ਐਡਮਿਸ਼ਨ ਲੈਂਦੇ ਸਾਰ ਤੁਹਾਨੂੰ ਅਵੇਅਰਨੈਸ ਦਿੱਤੀ ਜਾਂਦੀ ਹੈ ਕਿ ਤੁਸੀਂ ਆਹ ਕਾਲਜ ਜਾਂ ਆਹ ਡਿਪਲੋਮਾ ਕਰਨ ਤੋਂ ਬਾਅਦ ਤੁਸੀਂ ਕਿਹੜੀ ਇੰਡਸਟਰੀ ਜਾਣਾ ਤੇ ਆਹ ਤੁਹਾਡੇ EMPLOYERS ਹੈਗੇ ਆ ਤੇ ਇਹਦੇ ਨਾਲ ਤੁਸੀਂ ਹੁਣੀ ਤੋਂ 22 ਘੰਟੇ ਆਪਦੇ ਕੰਮ ਕਰਨਾ ਸ਼ੁਰੂ ਕਰ ਦਿਓ ਤਾਂ ਕਿ ਜਦ ਤੱਕ ਤੁਸੀਂ ਗ੍ਰੈਜੂਏਸ਼ਨ ਲੈਂਦੇ ਹੋ ਤੁਹਾਡੀ ਇੱਕ ਫਾਊਂਡੇਸ਼ਨ ਬਣ ਜਾਂਦੀ ਆ ਆਪਦੀ ਬਿਲਡਿੰਗ ਖੜੀ ਕਰਨ ਵਾਸਤੇ। ਇਹ ਬਹੁਤ ਜ਼ਰੂਰੀ ਹੈ ਵੀਰ ਜੀ, ਕਿਉਂਕਿ ਹਜੇ ਤੱਕ ਸਿਰਫ ਐਡਵਰਟਾਈਜ਼ਮੈਂਟ ਤੇ ਸਿਰਫ ਐਡਮਿਸ਼ਨਾਂ ਲਈ ਜਾ ਰਹੀਆਂ ਨੇ ਕਿ ਹਾਂ ਇਹ ਕਾਲਜ ਦੇ ਅੰਦਰ PGWP ਹੈਗਾ ਕਿ ਨਹੀਂ ਹੈਗਾ। ਕਿਸੇ ਨੂੰ ਇਹ ਵੀ ਨਹੀਂ ਪਤਾ ਕਿ ਉਹ PGWP ਤਾਂ ਗ੍ਰੈਜੂਏਸ਼ਨ ਤੋਂ ਬਾਅਦ ਮਿਲਣਾ ਆ, ਇੱਕ ਵਰਕ ਪਰਮਿਟ ਹੁੰਦਾ, ਉਹਨੂੰ ਵਰਕ ਪਰਮਿਟ ਕਹਿੰਦੇ ਆ। ਸ਼ਾਇਦ ਤੁਹਾਨੂੰ ਵਰਕ ਪਰਮਿਟ ਦੀ ਲੋੜ ਹੀ ਨਾ ਪਵੇ ਜਦ ਤੱਕ ਤੁਸੀਂ ਅੱਧਾ ਡਿਪਲੋਮਾ ਫਿਨਿਸ਼ ਕਰੋ, ਤੁਹਾਨੂੰ ਕੰਪਨੀ ਆਲਰੇਡੀ ਸਪਾਂਸਰ ਕਰ, ਕਿਉਂਕਿ ਇਹ ਚੀਜ਼ਾਂ ਬਹੁਤ ਜ਼ਰੂਰੀ ਹੈ ਜੀ। ਜੈਕ ਜੀ, ਹੁਣੇ ਮਿਸਟਰ ਹੋਰੇ ਨੇ ਦੱਸਿਆ ਕਿ ਵੱਖ-ਵੱਖ ਇਮੀਗ੍ਰੇਸ਼ਨ ਸਰਵਿਸਿਜ਼ ਵੀ ਤੁਹਾਡੀ ਐਸੋਸੀਏਟ ਵੱਲੋਂ ਜਿਹੜੀਆਂ ਹੈਗੀਆਂ ਨਾਲ ਇਨਕਿਊਬੇਟਰ ਸਰਵਿਸਿਜ਼ ਦੇ ਨਾਲ ਦਿੱਤੀਆਂ ਜਾ ਰਹੀਆਂ ਹਨ, ਤੇ ਇਹਦੇ ਬਾਰੇ ਵੀ ਥੋੜੀ ਜਿਹੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ। What Clearport does, Clearport has an extensive, vast knowledge about incubator services. What they do is this, ਅਸੀਂ ਇਹ ਐਗਰੀਕਲਚਰ ਦੇ ਅੰਦਰ ਆਪਣਾ ਐਨਰਜੀ ਸੈਕਟਰ ਦੇ ਅੰਦਰ ਆਪਣੇ ਰੀਅਲ ਏਸਟੇਟ ਡਿਵੈਲਪਮੈਂਟ ਦੇ ਕਾਫੀ ਇਨਵੋਲਵ ਸੀਗੀ ਤੇ ਸਾਡੀ ਪਾਰਟਨਰਸ਼ਿਪ ਇਹਨਾਂ ਨਾਲ ਇਟ ਗੋਜ਼ ਵੇ ਬੈਕ, ਕਾਫੀ ਚਿਰ ਪੁਰਾਣੀ ਹੈਗੀ ਆ ਕਿ ਉਹਨੇ ਇਕੱਠੀ ਟੀਮ ਹੈ, ਇੱਕ ਪਰਿਵਾਰ, ਇਹ ਸਾਡਾ ਇਕੱਠਾ ਪਰਿਵਾਰ ਆ। ਹੁਣ ਤੱਕ ਇਮੀਗ੍ਰੇਸ਼ਨ ਸਰਵਿਸਿਜ਼ ਤੇ ਇਨਕਿਊਬੇਟਰ ਸਰਵਿਸਿਜ਼ ਦੀ ਗੱਲ ਉੱਥੇ ਹੀ ਆ ਗਈ ਉਹ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਕਿ ਬੱਚਾ ਸਟੱਡੀ ਵੀਜ਼ਾ ਵਾਲਾ ਬੱਚਾ ਐਲਬਰਟਾ ਦੇ ਅੰਦਰ ਤੁਸੀਂ ਆਪਦਾ ਆਓ,
ਤੁਸੀਂ ਅਗਰ ਬਿਜ਼ਨਸ ਵੀ ਕਰਨਾ ਚਾਹੁੰਦੇ ਹੋ ਤੁਸੀਂ 30% ਆਪਦਾ ਉਹਨੂੰ ਕਨਵਰਟ ਕਰਕੇ ਆਪਦਾ ਬਿਜ਼ਨਸ ਖੋਲੋ ਉਹਦਾ ਇਨਕਿਊਬੇਟਰ ਦਾ ਇੱਕ ਪਲਾਨ ਬਣਾਓ ਤੇ ਬਾਈ ਦਾ ਟਾਈਮ ਤੁਸੀਂ ਗ੍ਰੈਜੂਏਸ਼ਨ ਦੇ ਸ਼ਾਇਦ ਤੁਹਾਡਾ ਬਿਜ਼ਨਸ ਪਲਾਨ ਸਕਸੈਸਫੁਲ ਹੋ ਕੇ ਕੋਈ ਵੀ ਕੰਪਨੀ ਤੁਹਾਨੂੰ ਸਪੋਰਟ ਕਰਕੇ ਤੁਹਾਨੂੰ ਨਾਲ ਹੀ ਪੱਕਾ ਕਰ ਦੂਗੀ ਤੇ ਨਾਲੇ ਤੁਸੀਂ ਆਪਦੀ ਕੰਪਨੀ ਖੋਲ ਕੇ ਚਲਾ ਸਕਦੇ ਹੋ ਸੋ ਇਨਕਿਊਬੇਟਰ ਸਰਵਿਸਿਜ਼ ਦਾ ਮਤਲਬ ਇਹ ਆ ਜਿਵੇਂ ਇੱਕ ਬੱਚਾ ਛੋਟਾ ਜਿਹਾ ਬੱਚਾ ਪੈਦਾ ਹੁੰਦਾ ਇਨਕਿਊਬੇਟਰ ਦੇ ਅੰਦਰ ਉਹਨੂੰ ਰੱਖੀਦਾ ਨਹੀਂ ਆਪਾਂ ਇਨਕਿਊਬੇਟਰ ਸਰਵਿਸਿਜ਼ ਉਹੀ ਚੀਜ਼ ਆ ਕਿ ਇੱਕ ਛੋਟਾ ਜਿਹਾ ਬਿਜ਼ਨਸ ਆਈਡੀਆ ਹੈਗਾ ਉਹਨੂੰ ਅਸੀਂ ਇੱਕ ਬਹੁਤ ਕੇਅਰਫੁਲੀ ਰੱਖਦੇ ਆ ਆਪਦੇ ਕੋਲੇ ਉਹਨੂੰ ਟੇਕ ਕੇਅਰ ਕਰਦੇ ਆ ਤੇ ਜਦੋਂ ਇੱਕ ਬਹੁਤ ਬੜਾ ਦਰਖਤ ਬਣ ਜਾਂਦਾ ਫਿਰ ਉਹ ਆਪਣੇ ਆਪ ਆਟੋਮੈਟਿਕਲੀ ਚੱਲਣ ਲੱਗ ਜਾਂਦਾ ਸੋ ਆਹੀ ਚੀਜ਼ ਇਨਕਿਊਬੇਟਰ ਥੈਂਕ ਯੂ ਜੈਕ ਜੀ ਥੈਂਕਸ ਮਿਸਟਰ ਹੋਰੇ ਐਂਡ ਥੈਂਕ ਯੂ ਸੋਹਿਤ ਜੀ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਜਾਣਕਾਰੀ ਤੁਹਾਡੇ ਕੋਲ ਲਬਾਲਬ ਹੈ ਪਰ ਅਸੀਂ ਇਹ ਵਡਮੁੱਲੀ ਜਾਣਕਾਰੀ ਤੁਹਾਡੇ ਨਾਲ ਹੁਣ ਅਗਲੇ ਸ਼ੋਜ਼ ਦੇ ਵਿੱਚ ਸਾਂਝੀ ਕਰਾਂਗੇ ਸ੍ਰੀ ਜੈਕ ਗਰੇਵਾਲ ਜੀ ਨਾਲ ਤੇ ਇਹਨਾਂ ਦੀ ਪੂਰੀ ਟੀਮ ਨੂੰ ਨਾਲ ਲੈ ਕੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਬੜੀ ਹੀ ਅਹਿਮ ਜਾਣਕਾਰੀ SRT ਟੈਸਟ ਬਾਰੇ ਅਲਬਰਟਾ ਰਿਸਰਚ ਸੈਂਟਰ ਬਾਰੇ ਅਤੇ ਜਿਹੜੇ ਕੋਰਸਿਸ ਸੋਹਿਤ ਨਰਚਲ ਜੀ ਨੇ ਡਿਸਕਸ ਕੀਤੇ ਸਾਡੇ ਦਰਸ਼ਕਾਂ ਨਾਲ ਉਹ ਸਾਰੀ ਗੱਲਬਾਤ ਹੋਈ ਅਤੇ ਮੈਂ ਸਪੈਸ਼ਲ ਥੈਂਕਸ ਕਰਾਂਗਾ ਮਿਸਟਰ ਹੋਰੇ ਪਲਾਇਓ ਦਾ ਜਿਹੜੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਜਿਨ੍ਹਾਂ ਨੇ ਅੱਜ ਸ਼ਿਰਕਤ ਕੀਤੀ ਥੈਂਕ ਯੂ ਮਿਸਟਰ ਹੋਰੇ ਫॉर ਕਮਿੰਗ ਟੂ ਆਵਰ ਸ਼ੋ ਐਂਡ ਸਪੇਅਰਿੰਗ ਸੋ ਮਚ ਟਾਈਮ ਫॉर ਅਸ ਐਂਡ ਫॉर ਆਵਰ ਵਿਊਅਰਸ ਐਂਡ ਜੈਕ ਗਰੇਵਾਲ ਜੀ ਜਾਂਦੇ ਜਾਂਦੇ ਤੁਸੀਂ ਕੁਝ ਸਾਡੇ ਦਰਸ਼ਕਾਂ ਨਾਲ ਕੋਈ ਗੱਲ ਸਾਂਝੀ ਕਰਨਾ ਚਾਹੋਗੇ ਪਹਿਲਾਂ ਐਗਰੀਕਲਚਰ ਦਾ ਉਦਮ ਨਹੀਂ ਚੱਕਿਆ ਮਾਸ ਕਮਿਊਨੀਕੇਸ਼ਨ ਤੇ ਮੀਡੀਆ ਕਮਿਸ਼ਨ ਦੇ ਅੰਦਰ ਅਸੀਂ ਬਹੁਤ ਬੜੀ ਇੱਕ ਮੀਡੀਆ ਐਂਟਰਟੇਨਮੈਂਟ ਪਲੇਟਫਾਰਮ ਨਾਲ ਜੁਆਇੰਟ ਵੈਂਚਰ ਕਰਕੇ ਅਸੀਂ ਐਂਟਰਟੇਨਮੈਂਟ ਦੇ ਅੰਦਰ ਉਹਦੇ ਕੋਰਸ ਸ਼ੁਰੂ ਕਰਨ ਲੱਗੇ ਆ ਜਿਸ ਚ ਜਰਨਲਿਜ਼ਮ ਹੋ ਗਿਆ ਛੋਟੇ ਛੋਟੇ ਐਂਟਰਟੇਨਮੈਂਟ ਦੇ ਕੋਰਸਸ ਹੋ ਗਏ ਕਿਉਂਕਿ ਅਲਬਰਟਾ ਪ੍ਰੀਮੀਅਰ ਨੇ ਆਲਰੇਡੀ ਅਨਾਉਂਸ ਕੀਤਾ ਕਿ ਸਾਨੂੰ ਇਹਦੀ ਬਹੁਤ ਲੋੜ ਹੈਗੀ ਆ ਸੋ ਪਲੀਜ਼ ਕੰਟੈਕਟ ਅਸ through our typical job bank ਦੇ through ਜਾਂ ਸਾਡੇ resume ਦੇ through ਜਿਵੇਂ ਵੀ ਕੰਟੈਕਟ ਕਰਨਾ ਸਾਨੂੰ ਕੰਟੈਕਟ ਕਰੋ ਕੱਲਾ ਤੁਸੀਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨਾ ਦੇਖੋ ਤੁਸੀਂ ਇਹ ਦੇਖੋ ਕਿ ਤੁਹਾਡੀ ਬਿਲਡਿੰਗ ਕਿਵੇਂ ਖੜੀ ਹੋਣੀ ਆ ਫਾਊਂਡੇਸ਼ਨ ਕਿਵੇਂ ਪੈਣੀ ਆ ਅਗਲੇ ਹਫਤੇ ਫਿਰ ਮਿਲਾਂਗੇ ਕੈਨੇਡਾ ਸੈਟਲ ਹੋਣ ਦੇ ਲਈ ਭਰਪੂਰ ਜਾਣਕਾਰੀ ਦੇ ਨਾਲ ਅਤੇ ਅੱਜ ਦੀ ਜਾਣਕਾਰੀ ਦਾ ਆਸ ਕਰਦੇ ਹਾਂ ਸਾਡੇ ਦਰਸ਼ਕ ਭਰਪੂਰ ਫਾਇਦਾ ਚੱਕਣਗੇ ਸਕਰੀਨ ਉੱਤੇ ਚੱਲ ਰਹੇ ਨੰਬਰਾਂ ਨੂੰ ਸੰਪਰਕ ਕਰਕੇ ਜਾਂ ਵੈਬਸਾਈਟ ਰਾਹੀਂ ਪਹੁੰਚ ਕਰਕੇ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ ਮੈਂ ਇੱਕ ਵਾਰ ਫਿਰ ਤੋਂ ਸਭ ਦਾ ਧੰਨਵਾਦ ਕਰਦਾ ਹਾਂ ਮੈਨੂੰ ਹਰਪ੍ਰੀਤ ਸਿੰਘ ਦਰਦੀ ਨੂੰ ਇੱਥੇ ਹੀ ਦਿਓ ਇਜਾਜ਼ਤ ਅਤੇ ਵੇਖਦੇ ਰਹੋ ਚੜ੍ਹਦੀ ਕਲਾ ਟਾਈਮ TV ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ